डिस्कशन वाल बताऊंगी जिसका नाम है स्पीकर साहब टू हैव अ डिस्कशन ऑन दिस टॉपिक आई वुड लाइक टू कॉल अपॉन स्टेज माय कलीग्स गौरव शुक्ला एंड पंकज कपाही टू प्लीज कम ऑन स्टेज एक इंडियन पॉलिटिशियन है जो कि 31 मार्च 2022 तो पंजाब विधानसभा के 18वें मौजूदा स्पीकर वजो सेवा निभा रहे हैं। इन्हों का जन्म पंजाब के मुक्तसर जिले के संधवा पिंड होया। इन्हों के पिता एक समाज सेवी पॉलिटिशियन मैं मंच से सद्दा देना चाहवांगी आज के साडे चीफ गेस्ट स्पीकर कुलतार सिंह संधवा जी शुक्रिया सरब धन्यवाद एक बहुत सोहना सैशन ऑलरेडी होया ते होपफुली असीं इस दे विच भी बहुत सारियां गल्लां करांगे स्पीकर साहब साडे नाल ने कुलतार सिंह संधवा जी बहुत बहुत ताड़ियां एक बारी इन्हां दे लई देखो पंजाब दे 117 विधायक ने 117वें इवें हैगे 116 जिहड़े सारे रिपोर्ट करदे ने इन्हां नूं लोकां नूं एमएलए तों बहुत कम पैंदे ने मैनूं लगता है कि बहुत सारे इन्हां कोल भी फरियाद लैके पहुंचते होंगे शायद इस सैशन की असीं शुरुआत करांगे सर सब तो पहला बहुत बहुत स्वागत है न्यूज़ 18 पंजाब दे उत्ते तुहाडा बहुत धन्यवाद वाहिगुरू जी का खालसा वाहिगुरू जी की फतह बहुत धन्यवाद मैं सैशन की शुरुआत करा देखो मुकाम हासिल करने मेहनत के नाल मुमकिन हो पाते हैं पर कि वाकई इस तरीके नाल कोई सोचता है कि कदे मैं पॉलिटिशियन बन जावा मैं सियासत दे विच एंट्री कर लवां या फिर कोई इस तरीके नाल प्लान करदा है कि ठीक है मैं अज सरपंच बने है ते सरपंच बन के मैं उस कुर्सी तक पहुंचना जो मेरे ज़हन दे विच है अज सैशन दे विच असीं गलबात इस दे उत्ते करांगे देखो एक हुंदी है पॉलिटिकल एक नॉन पॉलिटिकल थोड़ी असीं पॉलिटिकल भी जावांगे इस इंटरव्यू दे दौरान ते ज़्यादा असीं नॉन पॉलिटिकल रहांगे कि वाकई उन्हां दे ज़हन दे विच कदे सी या किसे दे ज़हन च आउंदा है कि मुकाम जिहड़ा उह किहड़ा होना चाहीदा या किहड़ा होवे सर बहुत बहुत स्वागत है मैं शुरुआत करदा इसी सवाल तो देखो बड़े लेटेस्ट जी इस समय पिछले कुछ दिनां दी अपडेट इह है कि सरपंची दे इलैक्शन निकले ने तुसीं सरपंच साहब तो स्पीकर साहब बन चुके हो मैं शुरुआत करदा इस सवाल दे नाल जिस दिन तुसीं पहले दिन विधानसभा पहुंचे बतौर स्पीकर आम तौर पर अज भी कुर्ता पजामा उपर बंडी जिसनों नेहरू जैकेट कहने हो तुसी पाई हुई है उस दिन वाइट कलर की अचकन एक रेड रोज की राज है उहदे पिछे शुरुआत इत्थे ही गल देखो अचकन रेड रोज एक लिगेसी का हिस्सा है लेकिन मैं अचकन तो जरूर पाई सी उस दिन रेड रोज रौड़ी साहब ने दिता सी ते वो जिहड़ी पिछोकड़ नाल जुड़ गई फिर जी तो ज्ञानी जी का भी जिहड़ा अटायर यही हुंदा सीगा सो जुड़ गया और रिमार्केबल रहा मैनूं बड़ा वधिया लग्या और वाइट अचकन इस करके पाई सी भी ये परमात्मा मेहर करे भी चिट्टी दी चिट्टी रहे दाग ना लगे इत्थे कोई दाग ना लगे स्पीकर साहब बड़े घट लोग जानते होने हैं कि 1997 च तुसी कर्नाटक चले गए सी कर्नाटक कहिंदे इंजीनियर बनन गए सीगे उत्थे ऑटोमोबाइल दा तुसी बीटेक कर रहे सी तां इंजीनियर बंदे बंदे राजनीति दे इंजीनियर किवें बन गए तुसी राजनीति दे इंजीनियर देखो वो बड़ा ट्रांसफॉर्मेटिव जिहड़ा वो पीरियड सी मेरी मैं उत्थे 93 च गया सी बिदर गुरु नानक देव इंजीनियरिंग कॉलेज बिदर ऑटोमोबाइल दी उत्थे डिग्री की चार साल पूरी 97 च लेकिन उत्थे रोज या एक दिन छड के असीं गुरुद्वारा साहब जांदे सी नानकीरा साहब उत्थे गोलक ते एक तुक लिखी सी हाले भी शायद उही होनी पता नहीं बदली कि नहीं बदली उन्होंने विच दुनिया सेव कमाई है तां दरग है बैसण पाई है गुरु साहब ने कृपा कीती बेंट ऑफ माइंड इस तरह का हो गया भी सेवा करनी है जिथे भी जाना सेवा करनी है इंजीनियर बन के आ गए
ਇੱਥੇ ਚੰਡੀਗੜ੍ਹ ਵੀ ਥੋੜੀ ਦੇਰ ਜੌਬ ਕੀਤੀ ਜਨਰਲ ਮੋਟਰਸ ਮਤਲਬ ਨਿਸ਼ਾਨਾ ਤਾਂ ਸੇਵਾ ਦਾ ਰਹਿੰਦਾ ਸੀ ਪਿੰਡੋਂ ਕਾਫੀ ਲੋਕਾਂ ਨੇ ਆ ਜਾਣਾ ਇੱਥੇ ਨਹੀਂ ਪੇਸ਼ਾ ਇੰਜੀਨੀਅਰਿੰਗ ਦਾ ਸੌਖਾ ਸੀ ਜਾਂ ਫਿਰ ਇਹ ਪੇਸ਼ਾ ਸੌਖਾ ਲੱਗਦਾ ਹੈ ਕਿਉਂਕਿ ਇੱਥੇ ਗਾਲਾਂ ਵੀ ਬਹੁਤ ਨੇ ਇੱਥੇ ਨਾਰਾਜ਼ਗੀਆਂ ਦਾ ਦੌਰ ਵੀ ਬਹੁਤ ਹੈ ਉੱਥਾਂ ਉੱਥੇ ਤਾਂ ਇਹ ਨੌ ਤੋਂ ਪੰਜ ਡਿਊਟੀ ਕੀਤੀ ਘਰ ਆ ਗਏ ਇੱਕ ਉਹਦੀ ਕਿਰਪਾ ਚਾਹੀਦੀ ਹੈ ਜੀ ਸਾਰੇ ਸਾਰੇ ਕੰਮ ਠੀਕ ਹੁੰਦੇ ਜਦੋਂ ਸੋਚਿਆ ਸੀ ਜਦੋਂ ਆਟੋਮੋਬਾਈਲ ਦੀ ਪੜ੍ਹਾਈ ਕਰ ਰਹੇ ਸੀਗੇ ਕਿ ਇੱਕ ਦਿਨ ਮੈਂ ਵਿਧਾਨ ਸਭਾ ਚ ਪਹੁੰਚਾਂਗਾ ਔਰ ਸਪੀਕਰ ਵੀ ਬਣਾਂਗਾ ਇਹ ਨੀ ਸੋਚਿਆ ਸੀ ਪਰ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਸੀ ਵੀ ਗੁਰੂ ਸਾਹਿਬ ਨੇ ਪੈਦਾ ਕੀਤਾ ਰਾਜ ਕਰਨ ਵਾਸਤੇ ਕਿਸੇ ਨੇ ਪੁੱਛਣਾ ਕੀ ਕਰੇਗਾ ਉਹ ਤਾਂ ਯਾਰ ਰਾਜ ਹੀ ਕਰਨਾ ਬੋਰਨ ਟੂ ਰੂਲ ਹੈ ਗੁਰੂ ਨੇ ਖਾਲਸਾ ਰਾਜ ਕਰਨਾ ਤੇ ਸਿਰਜਿਆ ਹਾਂਜੀ ਤੇ ਉਹ ਆਪੇ ਉਹਨੇ ਵਿਧ ਬਣਾ ਲਈ ਕੰਨੜ ਵੀ ਸਿੱਖੀ ਉੱਥੇ ਹਾਂ ਐਦੂ ਮੂਰੂ ਰੁੰਡੂ ਟਰਾਂਸਲੇਟ ਵੀ ਕਰ ਦੋ ਇੱਕ ਦੋ ਤਿੰਨ ਸਤਿ ਸ੍ਰੀ ਅਕਾਲ ਬੁਲਾ ਲਓ ਮੈਨੂੰ ਸਤਿ ਸ੍ਰੀ ਅਕਾਲ ਤਾਂ ਸਤਿ ਸ੍ਰੀ ਅਕਾਲ ਹੀ ਹੁੰਦੀ ਹੈ ਤੁਹਾਡਾ ਨਾਂ ਪੁੱਛ ਲੈਣਾ ਨੀ ਪੇ ਰਿਆਨਾ ਜੀ ਤੁਹਾਡਾ ਨਾਂ ਕੀ ਹੈ ਸੋ ਉੱਥੇ ਜਦੋਂ ਮੈਂ ਇੱਥੇ ਆ ਕੇ ਜੋਬ ਜੁਆਇਨ ਕੀਤੀ ਤੇ ਪਿੰਡੋਂ ਲੋਕਾਂ ਨੇ ਆ ਜਾਣਾ ਇੱਥੇ ਚੰਡੀਗੜ੍ਹ ਕੰਮ ਰਹਿੰਦੇ ਸੀ ਕਿਸੇ ਨੇ ਪੀ ਜੀ ਆਈ ਜਾਣਾ ਹੁੰਦਾ ਸੀ ਕਿਸੇ ਨੇ ਸੈਕਟਰੀਏਟ ਜਾਣਾ ਹੁੰਦਾ ਸੀ ਮੈਂ ਉਹਨਾਂ ਦੇ ਨਾਲ ਚਲਾ ਜਾਣਾ ਹਾਲਾਂਕਿ ਗੁਰੂ ਸਾਹਿਬ ਦੀ ਬੜੀ ਕਿਰਪਾ ਸੀ ਜਿਹੜਾ ਕਸਟਮਰ ਸਰਵਿਸ ਇੰਡੈਕਸ ਸੀ ਉਹ ਮੇਰਾ ਸਭ ਤੋਂ ਸਾਰੇ ਦੇਸ਼ 'ਚ ਉੱਪਰ ਸੀ ਅਵਲ ਸੀ ਪਰ ਮੇਰੇ ਮਨ 'ਚ ਐਂ ਲੱਗੇ ਰਹਿਣਾ ਯਾਰ ਜਿਹੜੇ ਲੋਕ ਮੈਨੂੰ ਤਨਖਾਹ ਦਿੰਦੇ ਆ ਮੈਂ ਉਹਨਾਂ ਦਾ ਕੰਮ ਘੱਟ ਕਰਦਾ ਤੇ ਲੋਕਾਂ ਦਾ ਕੰਮ ਜ਼ਿਆਦਾ ਕਰਦਾ ਮੈਂ ਜੋਬ ਛੱਡ ਕੇ ਪਿੰਡ 'ਚ ਲਾ ਗਿਆ ਮੈਂ ਫਿਰ ਇਹਨਾਂ ਦਾ ਹੀ ਕੰਮ ਕਰਨਾ ਉੱਥੇ ਗਿਆ ਤੇ ਉਹਨਾਂ ਨੇ ਸਰਪੰਚ ਬਣਾਤਾ ਗਿਆਨੀ ਜੀ ਦਾ ਪ੍ਰਭਾਵ ਸੀਗਾ ਬਿਲਕੁਲ ਪ੍ਰਭਾਵ ਸੀਗਾ ਜੀ ਕਿਉਂਕਿ ਜੋ ਗੱਲ ਗੌਰਵ ਬਚਕਨ ਦੀ ਕਰ ਰਹੇ ਸੀ ਪ੍ਰਭਾਵ ਤਾਂ ਉੱਥੇ ਹੀ ਨਜ਼ਰ ਆਉਂਦਾ ਉਹਨਾਂ ਨੂੰ ਦੇਖ ਕੇ ਉਹਨਾਂ ਨਾਲ ਗੱਲਬਾਤ ਹੁੰਦੀ ਸੀ ਤੁਸੀਂ ਉਸ ਵੇਲੇ ਤੁਸੀਂ ਸੋਚਿਆ ਕਿ ਯਾਰ ਇਹ ਲਾਈਫ ਜ਼ਿਆਦਾ ਚੰਗੀ ਹੈ ਜ਼ਿਆਦਾ ਲੋਕ ਮਿਲਦੇ ਨੇ ਨਹੀਂ ਇਹ ਲਾਈਫ ਜ਼ਿਆਦਾ ਔਖੀ ਲੱਗਦੀ ਹੁੰਦੀ ਸੀ ਉਦੋਂ ਮੈਨੂੰ ਇਹ ਲੱਗਦਾ ਸੀ ਆਪਾਂ ਪੋਲੀਟੀਸ਼ੀਅਨ ਹੀ ਆਣਾ ਆਪਾਂ ਕੰਮ ਕਰਨਾ ਸੇਵਾ ਦੇ ਮਤਲਬ ਨਿਸ਼ਾਨਾ ਸੇਵਾ ਪੈਸਾ ਨਹੀਂ ਨਿਸ਼ਾਨਾ ਸੇਵਾ ਰੱਖਣਾ ਸੋ ਜਦੋਂ ਉੱਥੇ ਮਤਲਬ ਗਿਆਨੀ ਜੀ ਨਾਲ ਬੈਠਿਆ ਮਤਲਬ ਉਹ ਮੇਰੇ ਟ੍ਰਾਂਸਫੋਰਮੇਟਿਵ ਈਅਰ ਸੀ ਮਤਲਬ ਦਸਵੀਂ ਤੋਂ ਬਾਅਦ ਜਦੋਂ ਬੰਦਾ ਜਾਂਦਾ ਉਦੋਂ ਦਿੱਲੀ ਉਹਨਾਂ ਕੋਲ ਵੀ ਟਾਈਮ ਹੁੰਦਾ ਸੀ ਅਸੀਂ ਗੱਲਾਂ ਮਾਤਾਂ ਕਰਦੇ ਰਹਿਣਾ ਕਈ ਵਾਰੀ ਇਕੱਲੇ ਹੋਣਾ ਸਾਰੀ ਸਾਰੀ ਦੇ ਗੱਲਾਂ ਕਰੀ ਜਾਣਾ ਕਾਫੀ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ ਪੇਸ਼ੈਂਸ ਗੁਰੂ ਦੇ ਪਾਣੀ 'ਚ ਚੱਲਣਾ ਸੇਵਾ ਵਾਲੇ ਪਾਸੇ ਜਾਣਾ ਛੇਤੀ ਰਿਐਕਟ ਨਹੀਂ ਕਰਨਾ ਇਹ ਸਾਰੀਆਂ ਗੱਲਾਂ ਉਹਨਾਂ ਨੇ ਬਖਸ਼ੀਆਂ ਪੜ੍ਹਾਈ ਦੀ ਇੰਪੋਰਟੈਂਸ ਮਤਲਬ ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਉਹਨਾਂ ਨੂੰ ਦੇਖ ਕੇ ਪਿਆ ਉਹਨਾਂ ਦੇ ਜਿਹੜਾ ਸੌਣ ਵਾਲਾ ਕਮਰਾ ਹੁੰਦਾ ਸੀ ਇੱਕ ਬੈੱਡ ਤੇ ਉਹ ਸੌਂਦੇ ਡਬਲ ਬੈੱਡ ਲੱਗਿਆ ਹੁੰਦਾ ਸੀ ਇੱਕ ਬੈੱਡ ਤੇ ਕਿਤਾਬਾਂ ਹੀ ਪਈਆਂ ਹੁੰਦੀਆਂ ਸੀ ਸੋ ਮੈਨੂੰ ਲੱਗਣਾ ਵੀ ਲੋਕ ਤੇ ਇਹਨਾਂ ਨੂੰ ਕਹਿੰਦੇ ਅਨਪੜ੍ਹ ਪਰ ਇਹਨਾਂ ਜਿੰਨਾ ਪੜ੍ਹਦਾ ਕੋਈ ਨਹੀਂ ਸਾਡਾ ਮਤਲਬ ਸਾਡੀ ਅੰਗਰੇਜ਼ੀ ਦੀ ਜਿਹੜੀ ਪ੍ਰੋਨਾਊਂਸੀਏਸ਼ਨ ਹੈ ਉਹ ਕਰੈਕਟ ਕਰਦੇ ਹੁੰਦੇ ਸੀ ਗਿਆਨੀ ਜੀ ਸਾਨੂੰ ਅਸੀਂ ਛੋਟੇ ਛੋਟੇ ਹੁੰਦੇ ਸੀ ਸਾਨੂੰ ਕਹਿਣਾ ਖਬਰਾਂ ਪੜ੍ਹੋ ਸਾਰੇ ਬੱਚਿਆਂ ਨੂੰ ਅਸੀਂ ਪੜ੍ਹਨੀਆਂ ਸੋ ਬੋਲਣ ਦਾ ਜਿਹੜਾ ਚੱਕ ਹੈ ਜਿਹੜਾ ਉਦੋਂ ਖੁੱਲਿਆ ਉਹਨਾਂ ਦੀ ਸੰਗਤ ਨਾਲ ਖੁੱਲਿਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਮੁੜ ਕੇ ਪਿੰਡ ਚਲੇ ਗਏ ਇੱਥੋਂ ਜੋਬ ਛੱਡ ਕੇ ਪਿੰਡ ਜਾਂਦਿਆਂ ਹੀ ਪਿੰਡ ਦੇ ਲੋਕਾਂ ਨੇ ਸਰਪੰਚ ਬਣਾਤਾ ਉਹ ਵੀ ਬੜਾ ਇੰਟਰਸਟਿੰਗ ਹੈਗਾ ਉਹ ਇਲੈਕਸ਼ਨ ਵੀ ਜਿਸ ਤਰ੍ਹਾਂ ਆਹ ਦੋ ਇਲੈਕਸ਼ਨ ਆਪਣਾ ਲੜੀਆਂ ਬਿਨਾਂ ਪੈਸੇ ਤੋਂ ਕਿਸੇ ਨੇ ਮੈਥੋਂ ਪੈਸਾ ਨਹੀਂ ਮੰਗਿਆ ਵੋਟ ਪਾਉਣ ਦਾ ਔਰ ਏਡਾ ਮਤਲਬ ਮੈਂ ਤਾਂ ਕਈ ਵਾਰੀ ਬੜਾ ਨੌਸਾਲਜਿਕ ਹੋ ਜਾਂਦਾ ਅੱਖਾਂ 'ਚ ਆਂਸੂ ਆ ਜਾਂਦੇ ਆ ਜੇ ਕੋਈ ਗਰੀਬ ਬੰਦਾ ਵੀ ਸੀ ਨਾ ਉਹਨੇ ਮੈਨੂੰ 10 ਰੁਪਏ ਦਿੱਤੇ ਮੇਰੇ ਹਜੇ ਵੀ ਯਾਦ ਆ ਕਿਸੇ ਨੇ 20 ਰੁਪਏ ਦਿੱਤੇ ਮਤਲਬ ਉਹਨਾਂ ਨੇ ਇਹ ਤਾਂ ਪੈਸੇ ਮਤਲਬ ਲੀਡਰ ਦੇ ਆਮ ਤੌਰ ਤੇ ਖਰਚ ਹੁੰਦੇ ਹੁੰਦੇ ਇਲੈਕਸ਼ਨ ਲੜਨ ਲੱਗਿਆ ਮੈਨੂੰ ਗਰੀਬਾਂ ਨੇ ਪੈਸੇ ਦਿੱਤੇ ਜੀ ਉਹਨਾਂ ਨੇ ਮੈਨੂੰ ਸਰਪੰਚ ਬਣਾਇਆ ਸਰਪੰਚ ਬਣਨ ਤੋਂ ਬਾਅਦ 5 ਸਾਲ ਸਰਪੰਚੀ ਕੀਤੀ ਮੇਰੇ ਹੱਥ ਖੜੇ ਹੋ ਗਏ ਜੀ ਮੈਂ ਇੱਕ ਛੋਟੀ ਚੀਜ਼ ਜਾਣੀ ਅੱਜ ਕੱਲ੍ਹ ਬੜਾ ਸਰਬ ਸੰਮਤੀ ਦਾ ਜ਼ਿਕਰ ਹੋ ਰਿਹਾ ਉਸ ਸਮੇਂ ਸੀ ਇਹ ਕਲਚਰ ਸਰਬ ਸੰਮਤੀ ਵਾਲਾ ਕਿ ਨਹੀਂ ਸੀਗਾ ਜੀ ਉਦੋਂ ਵੀ ਉਸ ਤੋਂ ਪਹਿਲਾਂ ਮੇਰੇ ਪਿੰਡ ਸਰਬਸੰਮਤੀਆਂ ਵੀ ਹੁੰਦੀਆਂ ਰਹੀਆਂ ਕਾਫੀ ਜੀ ਲੇਕਿਨ ਉਦੋਂ ਨਹੀਂ ਹੋਈ ਜੀ ਉਦੋਂ ਪਤਾ ਨਹੀਂ ਪਿੰਡ ਵਾਲਿਆਂ ਨੂੰ ਇਹ ਲੱਗਦਾ ਸੀ ਵੀ ਇਹਨੂੰ ਬਣਾਉਣਾ ਹੀ ਬਣਾਉਣਾ ਸੋ ਮੈਨੂੰ ਬਜ਼ੁਰਗਾਂ ਨੇ ਕਿਹਾ ਵੀ ਜੇ ਸਰਬਸੰਮਤੀ ਦੀ ਗੱਲ ਹੁੰਦੀ ਹੋਈ ਤੇ ਤੂੰ ਕਹਿਣਾ ਵੀ ਮੈਂ ਤਾਂ ਇਲੈਕਸ਼ਨ ਲੜਨਾ ਹੀ ਲੜਨਾ ਮੈਂ ਕਿਹਾ ਮੈਂ ਇਹ ਨਹੀਂ ਕਹਿਣਾ ਮੈਂ ਇਹ ਕਹਿਣਾ ਵੀ ਜਿਨ੍ਹਾਂ ਨੇ ਮੈਨੂੰ ਖੜਾਇਆ ਉਹਨਾਂ ਨੂੰ ਪੁੱਛ ਲਓ ਸ਼ਾਇਦ ਉਦੋਂ ਵੀ ਸਰਬਸੰਮਤੀ ਹੋ ਜਾਂਦੀ ਪਰ ਉਹ ਇਲੈਕਸ਼ਨ ਲੜੇ ਤੁਸੀਂ ਪੈਡ ਕਰ ਰਹੇ ਸੀ ਕਿ 5 ਸਾਲ ਬਾਅਦ ਤੁਸੀਂ ਹੱਥ ਖੜੇ ਕਰਤੇ ਕਿ ਨਹੀਂ ਕਰਦੇ ਮੈਂ ਕਿਹਾ ਵੀ ਯਾਰ ਇਹ ਤਾਂ ਬਹੁਤ ਔਖਾ ਕੰਮ ਹੈ ਜਿਹੜੀ ਰਾਜਨੀਤੀ ਹੈ ਨਾ ਰਾਜਨੀਤਿਕ ਸੇਵਾ ਹੈ ਇਹ ਬਹੁਤ ਔਖਾ ਕੰਮ ਹੈ ਤੇ ਮੈਂ ਕਿਹਾ ਵੀ ਆਪਾਂ ਰਾਜਨੀਤੀ ਨਹੀਂ ਕਰਨੀ ਛੱਡਤਾ ਸੀ ਸਾਰਾ ਕੁਛ ਤੇ ਅਸੀਂ ਇੱਕ ਮੇਰੇ ਵੱਡੇ ਬਾਈ ਜੀ ਹੈ ਸਰਦਾਰ ਗੁਰਪ੍ਰੀਤ ਸਿੰਘ ਚੰਦਬਾਜਾ ਅਸੀਂ ਇੱਕ ਐਨ ਜੀ ਓ ਬਣਾ ਲਈ ਭਾਈ ਕਨੱਈਆ ਕੈਂਸਰ ਰੋਕੋ ਸੇਵਾ ਸੁਸਾਇਟੀ
ਤੁਸੀਂ ਕੈਂਸਰ ਮਰੀਜ਼ਾਂ ਦੀ ਸੇਵਾ ਕਰਦੇ ਹੁੰਦੇ ਸੀ ਫਿਰ ਸਰਪੰਚੀ ਛੱਡ ਕੇ ਕੈਂਸਰ ਮਰੀਜ਼ਾਂ ਦੀ ਸੇਵਾ ਕਰਨ ਲੱਗ ਪਏ ਮਤਲਬ ਇੰਨਾ ਕੁ ਜ਼ਿਆਦਾ ਦਿਲ ਕੰਬਾਊ ਹੁੰਦਾ ਸੀ ਅਸੀਂ ਮੈਡੀਕਲ ਕਾਲਜ ਆਵੜਨਾ ਵੀ ਹੱਥ 'ਚ ਕਿਸੇ ਮਾਤਾ ਦੇ ਪਰਚੀ ਹੋਣੀ ਦਵਾਈਆਂ ਦੀ ਦਵਾਈਆਂ ਇੰਨੀਆਂ ਮਹਿੰਗੀਆਂ ਉਹਨੇ ਮਤਲਬ ਪਰਚੀ ਦੇਖ ਕੇ ਵੇਖੀ ਜਾਣਾ ਵੀ ਮੈਂ ਹੁਣ ਘਰ ਵਾਸਤੇ ਰਾਸ਼ਨ ਲੈ ਕੇ ਜਾਵਾਂਗੇ ਦਵਾਈ ਲੈ ਕੇ ਦੇਵਾਂ ਅਸੀਂ ਇਕੱਠੇ ਕਰਕੇ ਆਪਸ ਵਿੱਚ ਪੈਸੇ ਉਹਨਾਂ ਨੂੰ ਦਵਾਈਆਂ ਦਵਾਈਆਂ ਲੈ ਕੇ ਦੇਣੀਆਂ ਤੇ ਮੇਰਾ ਇੱਕ ਕਲਾਸ ਫੈਲੋ ਸੀ ਡਾਕਟਰ ਜੋੜਾ ਉਹ ਬਾਈ ਚਾਂਸ ਉੱਥੇ ਚਲਾ ਗਏ ਉਹ ਓਨਕੋਲੋਜਿਸਟ ਹੈ ਉਹ ਕਹਿੰਦੇ ਤੁਸੀਂ ਕੀ ਮਤਲਬ ਤੁਰੇ ਰਹਿੰਦੇ ਮਿਲ ਗਏ ਮੈਨੂੰ ਕਹਿੰਦੇ ਕੁਲਤਾਰ ਤੂੰ ਇੱਥੇ ਮੈਂ ਕਿਹਾ ਮੇਰਾ ਪਿੰਡ ਆ ਯਾਰ ਇੱਥੇ ਮੈਂ ਤੂੰ ਕਹਿੰਦਾ ਮੈਂ ਇੱਥੇ ਡਾਕਟਰ ਹਾਂ ਕੀ ਕਰਦੇ ਨੇ ਮੈਂ ਕੈਂਸਰ ਮਰੀਜ਼ਾਂ ਦੀ ਸੇਵਾ ਕਰਦੇ ਕਹਿੰਦੇ ਕਿਵੇਂ ਕਰਦੇ ਮੈਂ ਕਿਹਾ ਦਵਾਈਆਂ ਦਵਾਈਆਂ ਲੈ ਕੇ ਦੇ ਰਹੀ ਹਾਂ ਕਹਿੰਦਾ ਕਿੰਨੀਆਂ ਕੁ ਲੈ ਦਿਓਗੇ ਮੈਂ ਕਿਹਾ ਜਿੰਨਾ ਕੁ ਹੋ ਸਕਦਾ ਕਹਿੰਦਾ ਗੱਲ ਸੁਣ ਇਹਦੇ 'ਚ ਬੜਾ ਗੜਬੜ ਘੁਟਾਲਾ ਜਿਹੜੀ ਉਹਦੇ ਇੰਜੈਕਸ਼ਨ ਹੁੰਦਾ ਸੀ ਉਹਨੇ ਐਗਜ਼ਾਮਪਲ ਦਿੱਤੀ ਮੇਰੇ ਹਜੇ ਵੀ ਯਾਦ ਹੈ ਪੈਕਲੀਟੈਕਸਲ ਉਹਦਾ ਜਿਹੜੀ ਖਰੀਦ ਮੁੱਲ ਸੀ ਉਹ ਸੀ ਮੇਰਾ ਖਿਆਲ 1680 ਕਿ 1800 ਕੁਝ ਲੇਕਿਨ ਉਹਦਾ ਐਮ ਆਰ ਪੀ ਸੀ ਜਿਹੜੇ ਉਹ ਉਹਦੇ ਜੀਰੋ ਸਿੱਧੀ ਮਗਰ ਲਾ ਦਿੱਤੀ ਸੀ 1600 ਜਾਂ 800 ਜਾਂ 1800 ਦਾ 18000 ਕਹਿੰਦਾ ਇੰਨਾ ਫਰਕ ਹੈ ਤੁਸੀਂ ਇਹ ਕਿਵੇਂ ਠੀਕ ਕਰੋਗੇ ਅਸੀਂ ਬੜੀ ਕੋਸ਼ਿਸ਼ ਕੀਤੀ ਜੀ ਕਹਾਣੀ ਨਾ ਬਣੀ ਅਸੀਂ ਉਹ ਜਿਹੜਾ ਕੈਮਿਸਟ ਸੀ ਉਹਦੇ ਨਾਲ ਦੋਸਤੀ ਪਾਈ ਪਹਿਲਾਂ ਫਿਰ ਅਸੀਂ ਪੁੱਛਿਆ ਵੀ ਇਹ ਕੀ ਕਰਦਾ ਕਹਿੰਦਾ ਜੀ ਐਂ ਹੈ ਇਹ ਤਾਂ ਖੇਡ ਮੈਂ ਕਿਹਾ ਫਿਰ ਡਿਸਕਾਊਂਟ ਕਹਿੰਦਾ ਜਿਹੜਾ ਤਾਂ ਕੋਈ ਕੋਟ ਪੈਂਟ ਵਾਲਾ ਆ ਜਾਂਦਾ ਦਵਾਈ ਲੈਣ ਵਾਸਤੇ ਉਹਨੂੰ 10% ਡਿਸਕਾਊਂਟ ਦੇ ਦਿੰਦਾ ਉਹ ਖੁਸ਼ ਹੋ ਜਾਂਦਾ ਜਿਹੜਾ ਕੋਈ ਥੋੜ੍ਹਾ ਜਿਹਾ ਗਰੀਬ ਹੁੰਦਾ ਉਹਨੂੰ 20% ਦੇ ਦਿੰਦਾ ਜਿਹਦੇ ਜਮਾਂ ਹੀ ਮਤਲਬ ਕੱਪੜੇ ਪਾਟੇ ਹੋਏ ਆ ਉਹਨੂੰ 50% ਵੀ ਕਰ ਦਈਦਾ ਨਹੀਂ ਹੁਣ ਤਾਂ ਤੁਹਾਡੇ ਕੋਲ ਮੌਕਾ ਹੈ ਕਿਉਂਕਿ ਦਵਾਈਆਂ ਅੱਜ ਵੀ ਉਹੀ ਰੇਟ ਹੈ 1680 ਦਾ ਜ਼ਿਕਰ ਕਰਦੇ ਹੋ 16000 ਤੋਂ ਮਹਿੰਗੀਆਂ ਵੀ ਵਿਕਦੀਆਂ ਨੇ ਨਹੀਂ ਤੁਸੀਂ ਤੁਸੀਂ ਕੋਈ ਪਲਾਨ ਹੈ ਕਿ ਇਹਨਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ ਮੈਂ ਤੁਹਾਨੂੰ ਦੱਸਦਾ ਨਾ ਅਸੀਂ ਕੀ ਕੀਤਾ ਸਾਰੀਆਂ ਦਵਾਈਆਂ ਕਾਫੀ ਸਾਰੀਆਂ ਦਵਾਈਆਂ ਦੇ ਅਸੀਂ ਰੈਪਰ ਲੈ ਲਏ ਉਤੋਂ ਤੇ ਉਤੋਂ ਬਿੱਲ ਲੈ ਲਿਆ ਪਰਚੇਸ ਬਿੱਲ ਉਹਨੇ ਦੇਤਾ ਗੁੱਡ ਫੇਸ 'ਚ ਅਸੀਂ ਇੱਕ ਲੈਟਰ ਬਣਾ ਲਈ ਗੁਰਪ੍ਰੀਤ ਸਿੰਘ ਚੰਦਬਾਜਾ ਨੇ ਆਪਦਾ ਸਾਈਨ ਕੀਤੇ ਤੇ ਪ੍ਰੈਜੀਡੈਂਟ ਆਫ ਇੰਡੀਆ ਤੋਂ ਲੈ ਕੇ ਤੇ MLA ਤੱਕ ਸਾਰਿਆਂ ਨੂੰ ਭੇਜਤੀਆਂ ਸਰ ਜੀ ਸਿਰਫ ਇੱਕ ਬੰਦੇ ਨੇ ਸਾਨੂੰ ਐਕਨੋਲੇਜਮੈਂਟ ਭੇਜੀ ਸੀ ਉਹਦੀ ਹੋਰ ਕਿਸੇ ਨੇ ਕੋਈ ਐਕਨੋਲੇਜਮੈਂਟ ਤੱਕ ਨਹੀਂ ਭੇਜੀ ਉਹਦੀ ਉਹ ਸੀ ਅਰਵਿੰਦ ਕੇਜਰੀਵਾਲ ਉਹਨਾਂ ਨੇ ਉਦੋਂ ਪਾਰਟੀ ਬਣ ਰਹੀ ਸੀ ਫਾਰਮੇਟਿਵ ਜਾਂ ਸੀ ਤੇ ਜਾਂ ਜਸਟਿਸ ਸੀਕਰੀ ਹੁੰਦੇ ਸੀ ਆਪਣੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਉਹਨਾਂ ਦੀ ਸਾਨੂੰ ਕਮਿਊਨੀਕੇਸ਼ਨ ਆਈ ਵੀ ਆਈ ਐਮ ਟ੍ਰੀਟਿੰਗ ਦਿਸ ਲੈਟਰ ਐਜ਼ ਅ PIL ਤੇ ਸਰ ਉਦੋਂ ਇਹ ਹੋਇਆ ਔਰ HC ਅਰੋੜਾ ਐਮੀਕਸ ਕਿਊਰੇ ਉਹਨਾਂ ਨੇ ਲਾਤੇ ਨਾਲ ਉਹਦੇ 'ਚ ਫਿਰ ਜਿਹੜਾ ਇਲਾਜ 15 ਲੱਖ ਦਾ ਹੁੰਦਾ ਸੀ ਇਹ ਦਵਾਈਆਂ ਨੂੰ ਸ਼ੈਡਿਊਲ ਡਰੱਗ ਦੇ ਵਿੱਚ ਲਿਆ ਕੇ 1.5 ਲੱਖ ਦਾ ਇਲਾਜ ਹੋਣ ਲੱਗ ਪਿਆ ਸੋ ਇਹ ਮੈਨੂੰ ਲੱਗਦਾ ਵੀ ਉਦੋਂ ਗੁਰੂ ਸਾਹਿਬ ਨੇ ਸਾਡੇ 'ਤੇ ਕਿਰਪਾ ਕੀਤੀ 15 ਲੱਖ ਦਾ ਅੱਛਾ ਤੁਸੀਂ ਗੜਬੜ ਵੇਖੋ ਕਿੱਥੇ ਉਹਦੇ ਵਿੱਚ ਇੱਕ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਇੱਕ ਆਰਡਰ ਕਰਤਾ ਕਿ ਐਕਟ ਦੇ ਵਿੱਚ ਪ੍ਰੋਵੀਜ਼ਨ ਹੈ ਵੀ ਜਿਹੜੀ ਬ੍ਰਾਂਡਡ ਹੈ ਉਹ ਹਰੀ ਪੰਨੇ 'ਚ ਹੋਊਗੀ ਜਿਹੜੀ ਦੂਜੀ ਹੈ ਤੁਹਾਡੀ ਜੈਨਰਿਕ ਉਹ ਲਾਲ ਪੰਨੇ 'ਚ ਹੋਏਗੀ ਤੇ ਡਿਸਟਿੰਗੁਇਸ਼ ਹੋ ਜਾਣਾ ਵੀ ਕਿਹੜਾ ਡਾਕਟਰ ਕਿਹੜੀ ਲਿਖਦਾ ਅਸੀਂ ਕਿਹਾ ਤਾਂ ਬੜੀ ਇਨਕਲਾਬ ਹੋ ਜਾਣਾ ਉਹ 1 ਮਹੀਨੇ ਦਾ ਸਮਾਂ ਦਿੱਤਾ ਸੀ ਅਸੀਂ 1.5 ਮਹੀਨੇ ਬਾਅਦ ਗਏ ਇਹਨਾਂ ਕੋਲ ਅਰੋੜਾ ਸਾਹਿਬ ਕੋਲ ਸੀਗੇ ਜੀ ਉਹ ਹਰੀਆਂ ਲਾਲ ਦਿਸਣ ਤਾਂ ਲੱਗੀਆਂ ਨਹੀਂ ਕਹਿੰਦੇ ਆਹ ਤਾਂ ਖੇਡ ਹੈ ਕੁਲਤਾਰ ਮੈਂ ਕੀ ਗੱਲ ਕਹਿੰਦੇ ਹਾਈ ਕੋਰਟ ਨੇ ਜਾਂ ਕਿਸੇ ਵੀ ਕੋਰਟ ਨੇ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਨਾ ਕਹਿੰਦਾ 1.5 ਮਹੀਨੇ ਦੇ ਵਿੱਚ ਇਹਨਾਂ ਨੇ ਕਾਨੂੰਨ ਹੀ ਬਦਲਤਾ ਉਹ ਕੱਢਤਾ ਹਰੇ ਲਾਲ ਵਿੱਚੋਂ ਸੋ ਆਹ ਖੇਡ ਹੁੰਦੀ ਹੈ ਸਾਡਾ ਪਲਾਨ ਇਹ ਹੈ ਮੈਂ ਸ਼ੁਰੂ 'ਚ ਡਿਸਕਸ਼ਨ ਵੀ ਕਰਾਈ ਸੀ ਵਿਧਾਨ ਸਭਾ ਦੇ ਵਿੱਚ ਸੋ ਪੰਜਾਬ ਗਵਰਨਮੈਂਟ ਇਹ ਸੈਂਟਰ ਕੋਲ ਹੈਗਾ ਸਾਰਾ ਇਹ ਮਹਿਕਮਾ ਨਾ ਜਿਹੜਾ ਡਰੱਗਸ ਐਂਡ ਕੋਸਮੈਟਿਕ ਐਕਟ ਹੈ ਇਹ ਸੈਂਟਰਲ ਐਕਟ ਹੈ ਸੋ ਉਹਨੂੰ ਸੈਂਟਰ ਨੇ ਅਮੈਂਡ ਕਰਨਾ ਸੋ ਅਸੀਂ ਇਹ ਭੇਜਿਆ ਹੋਇਆ ਆਪਣੇ ਹੈਲਥ ਮਿਨਿਸਟਰ ਸਾਹਿਬ ਨੇ ਕਮਿਊਨੀਕੇਸ਼ਨ ਭੇਜੀ ਹੈ ਵੀ ਇਹਨੂੰ ਰੈਗੂਲੇਟ ਕੀਤਾ ਜਾਵੇ ਬਹੁਤ ਵੱਡੀ ਲੁੱਟ ਹੈ ਤੁਹਾਡੀ ਇਸ ਗੱਲ ਦੇ ਵਿੱਚ ਇਹ ਵੀ ਆ ਗਿਆ ਕਿ ਤੁਸੀਂ ਆਮ ਆਦਮੀ ਪਾਰਟੀ ਵਾਲੇ ਤੁਹਾਡਾ ਝੁਕਾ ਕਿਵੇਂ ਹੋ ਗਿਆ ਯੈਸ ਤੁਹਾਡੀ ਗੱਲ ਦੇ ਵਿੱਚ ਇਹ ਵੀ ਸਾਨੂੰ ਜਵਾਬ ਮਿਲ ਗਿਆ ਕਿ ਝੁਕਾ ਇਸ ਪਾਰਟੀ ਵਾਲੇ ਪਾਸੇ ਸੇਵਾਦਾਰ ਮਤਲਬ ਐਕਨੋਲੇਜ ਉਦੋਂ ਉਹਨਾਂ ਦੇ ਕੋਲੇ ਕੁਛ ਨਹੀਂ ਸਰਕਾਰ ਨਹੀਂ ਸੀ ਕੁਛ ਵੀ ਨਹੀਂ ਸੀ ਲੇਕਿਨ ਉਹਨਾਂ ਨੇ ਐਕਨੋਲੇਜ ਕੀਤੀ ਇਸ ਚੀਜ਼ ਨੂੰ ਔਰ ਮੈਨੂੰ ਲੱਗਦਾ ਸ਼ਾਇਦ ਇਸੇ ਸੋਚ ਤੋਂ ਹੋਇਆ ਹੋਵੇ ਅੱਜ ਦਿੱਲੀ ਦੇ ਵਿੱਚ ਉਹਨਾਂ ਨੇ ਜਿਹੜਾ ਸਿਸਟਮ ਸ਼ੁਰੂ ਕੀਤਾ ਸਾਰੇ ਦੇਸ਼ 'ਚ ਜਾ ਰਿਹਾ ਵੀ ਹਰੇਕ ਬੰਦੇ ਦਾ ਇਲਾਜ ਫ੍ਰੀ ਕਰਤਾ ਤੁਸੀਂ ਸੇਵਾ ਦਾ ਜ਼ਿਕਰ ਕਰ ਰਹੇ ਹੋ ਸਿੱਖੀ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਹੈ ਸਿੱਖੀ ਸਰੂਪ ਦੇ ਵਿੱਚ ਤੁਸੀਂ ਹੋ ਕਦੀ ਸੋਚਿਆ ਕਿ ਸਿਆਸੀ ਤਾਂ ਬਹੁਤ ਸਾਰਾ ਇਹਦੇ ਵਿੱਚ ਗੋਲਮੋਲ ਹੁੰਦਾ ਬਹੁਤ ਗੰਦ ਵੀ ਹੈ ਤੁਹਾਨੂੰ ਲੱਗਦਾ ਹੈ ਕਿ SGPC ਵਾਲੇ ਪਾਸੇ ਤੁਹਾਡਾ ਝੁਕਾਵ ਹੋ ਸਕਦਾ ਹੈ ਕਦੀ ਸੋਚਿਆ ਕਿ ਧਾਰਮਿਕ ਪੱਖੋਂ
क्योंकि जिस तरीके ना नितनेम तुसी कर दे हो कि एसजीपीसी वाल कदी इंटरेस्ट बने कि चोन लड़नी चाहिए है या उस दे विच जाना चाहिए। देखो गुरु साहब गुरु गोबिंद सिंह पातशाह दे 52 हुक्मां चो एक हुक्म है राजनीति का, राजनीति भी पढ़नी है राजनीति भी करनी है। एसजीपीसी का वह तो गुरु की वो भाने की गल है, आपां तां सेवा करनी है जिथे उन्होंने लैनी हुई उत्थे लै लैणगे, लेकिन हुण जिहड़ी सेवा बख्शी हुई है मैनूं ऐ लगदा मैं तां अरदास करके यही जाना भी सच्चा पातशाह जिन्हां लोकां ने मैनूं यह सेवा बख्शी है मेरे किसी भी काम दे नाल उन्हां नूं कदे सिर नीवाना करना पवे। तो जो एसजीपीसी का कदे सोचा नहीं जां देखो एसजीपीसी बारे इन्हां तां सोचना भी जे एसजीपीसी दी सही काम करन लग पए ना अपने, मैनू नहीं लगता भी पंजाब दे विच कोई बिना छत तो सौ जूगा, कोई बिना पढ़ाई तो रह जाएगा, कोई बिना इलाज तो रह जाएगा। सो उहदे विच भी काफी कुछ रिफॉर्म होण वाले ने, क्योंकि भाजपा लीडर आरपी सिंह लगातार कहिंदे रहिंदे कि पंजाब च जिहड़ा धर्म परिवर्तन सब तो ज्यादा हो रहा एसजीपीसी की जिम्मेवारी सी कि यह ना हो। देखो बिल्कुल यह ठीक है, यह प्रचार से ही डिपेंड करता। सो सानू आपदे जिहड़े आइकन है सानू वड्डे बना के रखने पैणे है, कला प्रचार नहीं तुहाडा प्रचारक का जीवन भी होना चाहिए। तुसीं हीरो ने जिहड़े लीडर है लोगों के हीरो होंदे उन्हें फॉलो करते लोग। तो जे मैं आप ते सिखी स्वरूप च है तो मैं अपने परिवार च ही सिखी नहीं लिया सकता तो फिर मैनूं लगता कितना ना कि मेरे च कमी है, परिवार च कोई कमी नहीं है। तो उन्होंने चीजों वाल आपां नूं देखना पैना, क्योंकि अकाली दल एसजीपीसी यह भी कह रहा है कहिंदे कि हुण जिहड़ियां एसजीपीसी दीआं चोणां आणियां बीजेपी फोन कर रही है, आम आदमी पार्टी के लीडर फोन कर रहे ने, बीबी जगीर कौर वाले पासे जा रहे ने, षड्यंत्र हो रहा है सारा कुछ। देखो जी मैं तो कोई फोन नहीं किया किसी नूं, हाँ इन्ना जरूर है भी उहदे च रिफॉर्म होने वाले है, वह हो जाण ते चंगा है। ठीक है ठीक क्योंकि मैं थोड़ा जिहा नॉन पोलीटिकल रख रहा सी, पोलीटिकल सवाल भी लेने सी, पंकज आ गया मैं उत्थे ही आ जाना। एक पिछे जिहे दिनां च फैसला होया बेअदबी का, क्योंकि तुसीं कोटपुरा तो जित के विधायक बन के विधानसभा पहुंचे हो, उस डिसीजन नूं किवें देख रहे हो? देखो 2015 तो लैके 2024 चल रहा है, इस दौरान जिहड़े उस समय मुख्यमंत्री सी कई सीएम बदल चुके, बेअदबी केस दे विच तुसीं उस डिसीजन नूं किवें देख रहे हो जिस दे विच मंजूरी दित्ती गई है कि डेरा मुखी दे उत्ते एक्शन होवे या उन्हां नूं नामजद किया जाए? देखो जिहड़ियां बेअदबियां होईयां सी ना इह राजनीतिक साजिश सी, ਇਹ ਸਾਜ਼ਿਸ਼ ਸੀ ਪੰਜਾਬ ਦੇ ਭਾਈਚਾਰੇ ਨੂੰ ਤਾਰ ਪੀੜੋ ਕਰਨ ਦੀ, ਪੰਜਾਬ ਦੇ ਭਾਈਚਾਰੇ ਨੂੰ ਅੱਗ ਲਾਉਣ ਦੀ, ਪੰਜਾਬ ਨੂੰ ਅੱਗ ਲਾਉਣ ਦੀ। ਔਰ ਕੀਤੀ ਕਿਹਦੇ ਤੇ? ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਜਿਨ੍ਹਾਂ ਦਾ ਸੁਨੇਹਾ ਇਹ ਹੈ ਸਭੈ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰ ਆ ਜੀ। ਉਹ ਤਾਂ ਕਿਸੇ ਨੂੰ ਉਪਰਾ ਕਹਿੰਦੇ ਹੀ ਨਹੀਂ, ਉਹਨਾਂ ਦੀ ਬੇਅਦਬੀ ਤੇ ਸਾਜ਼ਿਸ਼ ਹੋਈ। ਔਰ इस तो पहलियां सरकारां ने कानून नूं, पुलिस नूं, एजेंसियां नूं मिसयूज कीता उस साजिश ते पर्दा पाउण दे लई। कारण भावें वोटां दा वोट बैंक की राजनीति हो जां कुछ भी होवे, मैं सच्चे पातशाह दा शुक्रगुजार हां कि आम आदमी पार्टी ने, साडे मुख्यमंत्री साहब ने, अरविंद केजरीवाल जी ने इहदे च वोटां दी राजनीति नहीं आउण दित्ती। और इक्को वड्डा काम कीता वी कानून नूं कानून दा काम करन दित्ता, और बड़ी शिद्दत दे नाल जिहड़ियां कानूनी अड़चणां पाईआं गईआं सी इस प्रोसीक्यूशन दे विच उह कढ के लगातार दिन रात मेहनत करके इह सैंक्शन दित्ती है। इह बड़ी वड्डी गुरु साहिब ने साडे ते किरपा कीती है, मैं तां शुक्रगुजार हां गुरु दा, शुक्रगुजार हां। तुसीं संतुष्ट हो हुण तक दे जो 2.5-3 साल दे विच तुहाडी सरकार ने जो कुछ किया इस पूरे मसले नूं लेके? जिन्ना उलझाया होया सी इस काम नूं, जिन्ना डिले पाया होया सी, जिथों तक भी सरकार पहुंची है मैं गुरु साहब का शुक्रगुजार हाँ कि सच्चा पातशाह जिहड़ी इह सेवा तू साडे कोलों लै रहा मैं शुक्रगुजार हाँ। और जिहड़े दोषी है बिल्कुल उन्हां नूं सजा होनी चाहीदी है, और इस तरह का माहौल बनना चाहिए। बेअदबी तां किसे दी भी नहीं होनी चाहीदी है, श्री गुरु ग्रंथ साहिब की गल नहीं करता मैं, किसी भी धर्म की कहते ना बेद कतेब कहो मत झूठे, झूठा जो ना बेचारे, असी तो सारे का सत्कार करते हैं। सो यह राजनीतिक साजिश राजनीतिक बेअदबियां यह नहीं होनी चाहिए। संधवा साहब मैं एक होर पोलीटिकल सवाल पूछूंगा, उस तो बाद मैं नॉन पोलीटिकल से आऊंगा। तुहाडे कोल मैं शुरुआत जिक्र किया कि 116 जिहड़े विधायक ने तुहानूं रिपीट कर दे, तुहानूं रिपोर्ट करते हैं, हुण 4 नवे मैंबर तुहानूं मिलन जा रहे हैं बाय इलेक्शन के जरिए,
ਇਹਨਾਂ ਇਲੈਕਸ਼ਨਾਂ 'ਚ ਇੱਕ ਗੱਲ ਕਲੀਅਰ ਹੈ ਕਿ ਇਹਨਾਂ ਦੇ ਚਾਰਾਂ ਦੇ ਵਿੱਚੋਂ ਕੋਈ ਵੀ ਅਕਾਲੀ ਦਲ ਦਾ ਨਹੀਂ ਹੋਏਗਾ। ਫਿਰ ਮੈਂ ਵੈਸੇ ਮੇਰਾ ਇੱਕ ਦਾਇਰਾ, ਮੈਂ ਪੋਲੀਟੀਕਲ ਕੋਈ ਕਮੈਂਟ ਨਹੀਂ ਕਰ ਸਕਦਾ, ਲੇਕਿਨ ਇੱਥੇ ਇੱਕ ਗੱਲ ਤਾਂ ਹੈ ਨਾ ਜੀ, ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਇਹ ਨਿਆਂ ਹੋ ਰਿਹਾ, ਕਹਿੰਦੇ ਨਦਰ ਪੱਠੀ ਦੇ ਕਰੇ ਸੁਲਤਾਨਾ ਘਾਉ ਕਰਾਏ ਦਾ, ਦਰ ਮੰਗਣ ਭਿੱਖ ਨਾ ਪਾਏ ਦਾ। ਉਹਨੇ ਮੂੰਹ ਪਾਸੇ ਕੀਤਾ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੇ ਗਲਤੀਆਂ ਕੀਤੀਆਂ ਸੀ, ਪਾਪ ਕੀਤੇ ਸੀ, ਗਲਤੀ ਨਹੀਂ ਪਾਪ ਕੀਤੇ ਸੀ ਸਾਡੇ। ਮਤਲਬ ਤੁਸੀਂ ਯਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਰਾਜਨੀਤੀ ਕਰਨ ਲੱਗ ਪਏ, ਸੋ ਉਹਦੀ ਸਜ਼ਾ ਇਹ ਲੋਕ ਭੁਗਤ ਰਹੇ ਆ। ਅਦਰਵਾਈਜ਼ ਪੰਜਾਬ 'ਚ ਰੀਜਨਲ ਪਾਰਟੀ ਚਾਹੀਦੀ ਹੈ। ਲੇਕਿਨ ਸਪੀਕਰ ਸਾਹਿਬ, ਕਿਉਂਕਿ ਖੇਤਰੀ ਪਾਰਟੀ ਹੈ ਅਕਾਲੀ ਦਲ, ਸਭ ਤੋਂ ਪੁਰਾਣੀ ਪਾਰਟੀ ਹੈ, ਪੰਥਕ ਪਾਰਟੀ ਹੈ, ਜੇਕਰ ਉਹੀ ਚੋਣ ਨਹੀਂ ਲੜੇਗੀ ਪੰਜਾਬ ਦੇ ਵਿੱਚ, ਤਾਂ ਫਿਰ ਪੰਜਾਬ 'ਚ ਚੋਣ ਲੜੇਗਾ ਕੌਣ? ਇਹ ਜ਼ਰੂਰੀ ਥੋੜ੍ਹੀ ਵੀ ਇੱਕ ਪਰਿਵਾਰ ਦੀ ਪਾਰਟੀ ਹੀ ਪੰਥਕ ਪਾਰਟੀ ਹੋ ਸਕਦੀ ਹੈ। ਪੰਥ ਦੀ ਪਾਰਟੀ ਜਿਹੜੀ ਹੈ ਉਹ ਬਿਲਕੁਲ, ਪੰਥ ਹਮੇਸ਼ਾ ਇਹ ਝਖੜਾ ਝੇੜਿਆਂ 'ਚ ਲੰਘਦੇ ਚੜ੍ਹਦੀ ਕਲਾ 'ਚ ਰਹਿੰਦਾ, ਇਹ ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੇਗਾ, ਪੰਥ ਬਿਲਕੁਲ ਤਕੜਾ ਹੋ ਕੇ ਰਹੇਗਾ, ਕੋਈ ਐਸੀ ਗੱਲ ਨਹੀਂ ਹੈ। ਲੇਕਿਨ ਅਕਾਲੀ ਦਲ ਕਹਿ ਰਿਹਾ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਪੰਜਾਬ ਸਰਕਾਰ ਵੀ ਹੈ, ਕੇਂਦਰ ਸਰਕਾਰ ਵੀ ਹੈ। ਜੇ ਉਹ ਅਕਾਲੀ ਦਲ ਹੁੰਦਾ ਨਾ ਤੇ ਫਿਰ ਸਾਜ਼ਿਸ਼ ਕੋਈ ਕਾਮਯਾਬ ਨਹੀਂ ਹੋਣੀ ਸੀ। ਇਹ ਹੈ ਹੀ ਇੱਕ ਪਰਿਵਾਰ ਦੀ ਪਾਰਟੀ, ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਿਆ। ਉਹ ਅਕਾਲੀ ਦਲ ਹੁੰਦਾ ਤੇ ਸਭ ਕੁਝ ਫਤਿਹ ਹੀ ਫਤਿਹ ਹੋਣਾ ਸੀ, ਸਾਰਾ ਕੁਝ। 25 ਸਾਲ ਰਾਜ ਕੀਤਾ ਉਹਨਾਂ ਨੇ, 5 ਵਾਰੀ ਜੀ, 25 ਸਾਲ ਨਹੀਂ ਘੱਟ ਹੋਣੇ, 5 ਵਾਰੀ ਰਾਜ ਕੀਤਾ ਉਹਨਾਂ ਨੇ ਸਿਰਫ ਇਸ ਨਾਂ 25 ਸਾਲ ਕਹਿੰਦੇ ਸੀ, 25 ਸਾਲ ਕਹਿੰਦੇ ਸੀ। ਸੋ ਇਹ ਤਾਂ ਦਿਲਾਂ ਦੇ ਵਿੱਚ ਆ ਅਕਾਲੀਪਣਾ ਦਾ ਪੰਜਾਬ ਦੇ। ਇਹ ਜ਼ਰੂਰੀ ਨਹੀਂ ਵੀ ਉਹ ਮਤਲਬ ਕੋਈ ਸਿੱਖ ਹੀ ਅਕਾਲੀ ਆ, ਅਕਾਲੀ ਸੋਚ ਸਾਰਿਆਂ ਦੀ ਹੈ, ਪੰਜਾਬ ਜਿਹੜੇ ਪੰਜਾਬ 'ਚ ਰਹਿੰਦੇ ਆ। ਇਹ ਸਾਡੇ DNA 'ਚ ਹੈ, ਅਸੀਂ ਸਾਂਝੀਵਾਲਤਾ ਦੇ ਪ੍ਰਤੀਕ ਹਾਂ ਸਾਰੇ, ਕੋਈ ਭਾਵੇਂ ਹਿੰਦੂ ਘਰ 'ਚ ਆ, ਕੋਈ ਕਿਸੇ ਹੋਰ ਧਰਮ ਦੇ ਘਰ 'ਚ ਆ, ਅਸੀਂ ਸਾਰੇ ਸਤਿਕਾਰ ਕਰਦੇ ਹਾਂ, ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਔਰ ਇਹ ਸਤਿਕਾਰ ਪੰਜਾਬ 'ਚ ਹੀ ਮਿਲਦਾ। ਬਾਕੀ ਹੁਣ ਤੁਸੀਂ ਦੇਖਿਓ ਆ ਜਿਵੇਂ ਜਿਵੇਂ ਇਲੈਕਸ਼ਨ ਦੇ ਆਉਂਦੇ ਨਾ ਸਟੇਟਾਂ 'ਚ, ਉੱਥੇ ਅੱਗ ਲੱਗਦੀ ਆ। ਪੰਜਾਬ 'ਚ ਬਹੁਤ ਵਾਰੀ ਕੋਸ਼ਿਸ਼ ਕੀਤੀ ਅੱਗ ਲਾਉਣ ਦੀ, ਪਰ ਇੱਥੇ ਅੱਗ ਲੱਗੀ ਨਹੀਂ ਧਰਮ ਦੇ ਨਾਂ 'ਤੇ, ਔਰ ਨਾ ਹੀ ਲੱਗਣੀ ਹੈ। ਇਹ ਸਾਡੇ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਮੈਂ 1-2 ਸਵਾਲ ਲੈਣੇ ਆ। ਇੱਕ ਸੈਸ਼ਨ ਅਸੀਂ ਇੱਥੇ ਅੱਜ ਕੀਤਾ ਤੇ ਉਸ ਦੇ ਵਿੱਚ 1984 ਦਾ ਜ਼ਿਕਰ ਹੋਇਆ, ਸੰਧਵਾ ਸਾਹਿਬ ਗਿਆਨੀ ਜ਼ੈਲ ਸਿੰਘ ਜੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਇਹ ਬਹੁਤ ਸਾਰੀਆਂ ਥਾਵਾਂ 'ਤੇ ਕਿਹਾ ਜਾਂਦਾ ਹੈ ਕਿ ਜਦੋਂ ਪਹਿਲਾ ਅਟੈਕ ਹੋਇਆ ਕਿਸੇ ਸਿੱਖ ਦੇ ਉੱਤੇ ਤਾਂ ਉਹ ਗਿਆਨੀ ਜ਼ੈਲ ਸਿੰਘ ਸੀਗੀ, ਜਦੋਂ ਏਮਸ ਪਹੁੰਚੇ ਇੰਦਰਾ ਗਾਂਧੀ ਨੂੰ ਜਦੋਂ ਉੱਥੇ ਲੈ ਕੇ ਪਹੁੰਚੇ ਹੋਏ ਸੀ। ਤੁਸੀਂ ਕਿੱਥੇ ਸੀ ਉਸ ਸਮੇਂ, ਥੋੜ੍ਹਾ ਜਿਹਾ ਜੇਕਰ ਯਾਦ ਕਰ ਸਕੋ। 84 ਦਾ ਟਾਈਮ ਲੱਗਦਾ ਤੁਸੀਂ 9-10 ਸਾਲ ਦੇ ਹੋਣੇ। ਮੈਂ 9-10 ਸਾਲ ਦਾ ਸੀ, ਪਿੰਡ ਸੀਗਾ ਜੀ, ਬੜਾ ਮਾੜਾ ਸਮਾਂ ਸੀ ਜੀ। ਕੋਈ ਯਾਦ ਹੈ ਕਿ ਪਰਿਵਾਰ ਦੇ ਵਿੱਚ ਉਸ ਸਮੇਂ ਕੀ ਮਾਹੌਲ ਸੀ, ਕੀ ਗੱਲਾਂ ਬਾਤਾਂ ਹੋ ਰਹੀਆਂ ਸੀ? ਬੜਾ ਮਾੜਾ, ਉਦੋਂ ਟੈਂਸ਼ਨ ਸੀ ਸਾਰੇ ਪਾਸੇ। ਇੱਕ ਉਸ ਕੌਮ ਨੂੰ ਸਿਰਫ ਉਹਦੀ ਆਈਡੈਂਟੀ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਜਿਹੜੀ ਕੌਮ ਨੇ ਆਜ਼ਾਦੀ ਲੈ ਕੇ ਦਿੱਤੀ, ਜਿਹੜੀ ਕੌਮ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਜਿਹੜੀ ਕੌਮ ਹੁਣ ਵੀ ਦੇਸ਼ ਲਈ ਮਤਲਬ ਕੁਰਬਾਨੀਆਂ ਕਰ ਰਹੀ ਹੈ, ਜਿਹੜੀ ਕੌਮ, ਜਿਹੜਾ ਖਿੱਤਾ ਦੇਸ਼ ਦਾ ਅੰਨ ਭੰਡਾਰ ਹੈ, ਅਸੀਂ ਸਾਰਾ ਅੰਨ ਭੰਡਾਰ ਇੱਥੋਂ ਦੇ ਰਹੇ ਹਾਂ ਸਿਰਫ ਇੱਕ ਆਈਡੈਂਟੀ ਕਰਕੇ। ਔਰ ਉਹ ਰਾਜਨੀਤਿਕ ਸੀ, ਆਮ ਲੋਕਾਂ ਦੇ ਵਿੱਚ ਕੋਈ ਦਵੇਸ਼ ਨਹੀਂ ਸੀ ਉਦੋਂ, ਉਹ ਇੱਕ ਸਿਸਟਮੈਟਿਕ ਇੱਕ ਸ਼ੜਯੰਤਰ ਸੀ, ਔਰ ਉਹ ਸ਼ੜਯੰਤਰ ਹੁਣ ਵੀ ਕਰ ਰਿਹਾ। ਹੁਣ ਸਿਰਫ ਕੁਰਸੀਆਂ ਬਦਲੀਆਂ, ਨਾ ਬਦਲੇ ਆ, ਉਹ ਹੁਣ ਵੀ ਹੋ ਰਿਹਾ ਕਿ ਹੁਣ ਕਿਸੇ ਹੋਰ ਕੌਮ ਦੇ ਖਿਲਾਫ ਹੋ ਰਿਹਾ। ਕਹਿੰਦੇ ਉਦੋਂ ਗਿਆਨੀ ਜੀ ਦੀ ਗੱਡੀ ਅੰਬੈਸਡਰ ਕਾਰ ਸੀ ਸ਼ਾਇਦ ਉਸ ਵੇਲੇ, ਤਰਲੋਚਨ ਸਿੰਘ ਉਸ ਵੇਲੇ ਸਲਾਹਕਾਰ ਵੀ ਸੀ, ਉਹਨਾਂ ਦੀ ਗੱਡੀ ਤੇ ਵੀ ਉਸ ਵੇਲੇ ਅਟੈਕ ਕਰਨ ਦੀ, ਪੱਥਰ ਮਾਰੇ, ਟਾਇਰ ਸਿੱਟੇ, ਮਤਲਬ ਪਤਾ, ਬੜਾ ਮਾੜਾ ਸਮਾਂ ਸੀ ਜੀ, ਬੜਾ ਮਾੜਾ ਸਮਾਂ। ਚਲੋ ਮੈਂ 1-2 ਸਵਾਲ ਹੁਣ ਥੋੜ੍ਹੇ ਨੋਨ ਪੋਲੀਟੀਕਲ। ਮੈਂ ਸ਼ੁਰੂਆਤ ਫਿਰ ਉੱਥੇ ਆ ਰਿਹਾ ਕਿ ਮੈਂ ਜ਼ਿਕਰ ਕੀਤਾ ਸੀ 116 MLA ਤੁਹਾਨੂੰ ਰਿਪੋਰਟ ਕਰਦੇ ਆ। ਇੱਕ ਜਿਹੜੀ ਕਲਾਸ ਹੁੰਦੀ ਹੈ ਨਾ, ਉਹਨਾਂ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਬੱਚੇ ਹੁੰਦੇ ਆ। ਹੁਣ MLA ਬੱਚੇ ਤਾਂ ਨਹੀਂ ਹੈ, ਪਰ ਤੁਸੀਂ ਉੱਪਰੋਂ ਨਜ਼ਰ ਤਾਂ ਰੱਖਦੇ ਆ ਕਿ ਇਹ ਬਹੁਤ ਡੰਡ ਪਾਉਂਦੇ ਆ, ਇਹ ਇੱਧਰ ਵਾਲਾ ਪਾਸਾ, ਇਹ ਬਹੁਤ ਸ਼ਰਾਰਤ ਕਰਦੇ ਆ। ਕੋਈ ਹੈ ਐਵੇਂ ਦਾ ਨਾਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਜਿਹੜੇ ਸਭ ਤੋਂ ਵੱਧ ਤੁਹਾਡੇ ਕਹਿਣ ਤੇ ਵੀ ਬੈਠ ਜਾਂਦੇ ਆ, ਫਿਰ ਵੀ ਰੌਲਾ ਪਾ ਜਾਂਦੇ? ਪਤਾ ਤਾਂ ਸਭ ਕੁਝ ਹੈ, ਮੁਸਕਰਾਹਟ ਦੱਸ ਰਹੀ ਹੈ। ਦੇਖੋ ਕਿਹੜੇ MLA, ਤੁਹਾਨੂੰ ਮੈਂ ਗੱਲ ਦੱਸਦਾ। ਇੱਕ ਸਿੰਪਲ ਜਿਹਾ ਪ੍ਰਿੰਸੀਪਲ ਗੁਰੂ ਦੀ ਕਿਰਪਾ ਨਾਲ ਮੇਰੇ ਮਨ 'ਚ ਆਇਆ ਹੋਇਆ, ਵਿਧਾਨ ਸਭਾ ਉਹ ਠੀਕ ਚੱਲੇਗੀ ਜਿੱਥੇ ਆਪੋਜੀਸ਼ਨ ਹੈਜ਼ ਇਟਸ ਸੇ ਐਂਡ ਦ ਟ੍ਰੈਜਰੀ ਔਰ ਦ ਗਵਰਨਮੈਂਟ ਹੈਜ਼ ਇਟਸ ਵੇ। ਉੱਥੇ ਗੱਲ ਕਰਨ ਦੇਣੀ ਚਾਹੀਦੀ ਹੈ, ਔਰ ਮੇਰੀ ਕੋਸ਼ਿਸ਼ ਹੁੰਦੀ ਹੈ, ਤੁਸੀਂ ਰਿਕਾਰਡ ਚੈੱਕ ਕਰਕੇ ਦੇਖ ਲਓ, ਆਪੋਜੀਸ਼ਨ ਨੂੰ ਉਹਦੇ ਬਣਦੇ ਸਮੇਂ ਨਾਲ ਦੁੱਗਣਾ ਸਮਾਂ ਦਿੱਤਾ ਜਾਂਦਾ।
हाँ जी तुम गल करते हो भी वह जरा रौला पाने रौला खरूद पाने वाली गल सब तो वह खरूद जो मैं अपोजिशन से उदो मैं पाँदा हूं जी सो मैंने कोई माड़ा नहीं लगता मैं कहना भी दे आर डूइंग देयर जॉब लेकिन जी बाजवा साहब से सीएम साहब की तलखी होंगी है तुहाडे लई भी ओख हो जांदा उह संभालीए सिचुएशन किवें संभालीए उह किवें तुसीं हैंडल उस वेले करदे हो जदों अजिहे कई बार शब्दां दा इस्तेमाल हो जांदा जिहड़ा विधानसभा च होना भी नहीं चाहीदा देखो जी उह तां फिर गुरु साहब कृपा करदे हो ही जांदी है ठीक संभालिया जांदा जे तुसीं इमानदारी नाल कुछ करना चाहो ना फिर हो जांदा मैं इमानदार विरोधी पार्टी तुहानूं भी कई बार टिचर मार जांदी है कदी तुहाडी अड़चन ते टिचर हो जांदी है अचकन ते टिचर हो जांदी है कदी तुहाडे स्टाइल ते कदी कह दिंदे कि उदों तां जदों उधरले पासे बैठे सीगे कहिंदे सी कि समा खुला दिओ समा वध दिओ ज्यादा दिन दा सैशन होना चाहीदा हुण ओह चीज हुंदी नहीं देखिए उहनां दी ड्यूटी है जे ओह ना करदे फिर विरोधी पार्टी कई तां इत्थों तक शिकायत करदे कि टीवी ते शकल भी नहीं दिखांदे नहीं नहीं ओह देखी जांदी तुसीं आप ही दिखाउणे हुंदे हो तुसीं सारे देखदे आ जी चलो स्पीकर साहब मेरा आखिरी ते फाइनल सवाल कुलतार सिंह संधवा जी दा विजन की है पंजाब नूं लैके देखो पंजाब दुनिया की सब तो जरखेज उपजाऊ धरती है सब तो अमीर धरती है सब तो वध मेहनती लोगों की धरती है सब तो वध एंटरप्राइजिंग लोगों की धरती है सब तो वध कुर्बानी करने वाली धरती है सो इतों के लोग प्रवास ये करते हैं करन पर राज करन वास्ते करन सो पंजाब नूं मुड़ तो खड़ा करने वास्ते जिहड़ी साडे कोले जी मिट्टी है ना साड़ी असी इन प्रिजर्व करके रखना साड़ी मिट्टी की ताकत साड़े कोल खुराक है देखो कोई सॉफ्टवेयर बनाउंदा वो दुनिया का सब तो अमीर है जी और सॉफ्टवेयर खरीदते आप कितने बार ये दो या तीन बार खरीदते पांच बार दस बार खरीद लेने होंगे आपकी जिंदगी वड्डा काम करते हैं पचास बार खरीद लेने होंगे लेकिन खाना तो आप तीन बार खाने बिल्कुल साडे कोले फूड है साडे कोले असी सब तो वध अमीर होने चाहिए सो मेरा विजन यह है कि असी पंजाब दे विच जिहड़ी फूड प्रोसैसिंग है इनू पिंडां दे लैवल ते इनू तकड़े करिए भावें कारपोरेट नूं असी उन्हां नूं इनवाइट करिए भावें जिहड़े इंडिविजुअल एंटरप्रेन्योर्स है उन्हां नूं थोड़ा जिहा तकड़े करिए और साडा प्रोसैस्ड फूड दुनिया च जावे और इस तरह के फूड दी यार मतलब मैं कहना भी टेस्ट दुनिया दे विच किसे चीज़ दा है नहीं मैं कैनेडा गया उत्थे टमाटर का स्वाद भी हो जा कद्दू का स्वाद भी हो जा तोरी का स्वाद भी हो जा और जिहड़ी पंजाब दी है हरेक चीज़ का अड स्वाद है तो यह दुनिया के मंग है साडे दुध की मंग है साडे चारे की मंग है सो असी इतों डायरैक्ट जिहड़ा आपका फूड एक्सपोर्ट करिए प्रोसैस लेकिन झोने का तो तुसीं देखिया कि रेड़का बनया होया अरुणाचल प्रदेश का जिहड़े सैंपल लिते गए उन्नीआं चों 18 फेल हो गए तीन तो कहिंदे कि चौल खाण लायक ही नहीं हैगे और मंडियां च किसानां दी हालत तुसीं देख ही रहे हो देखो जी ये अनप्रेसीडेंटड जी ये साजिश है केंद्र सरकार की बीजेपी की सरकार की वो इस करके कि वह सानू पेनलाइज करना चाहते हैं क्योंकि पंजाब के मजदूर ने किसान ने आड़तीए ने जी जिहड़े तुहाडे कारखानेदार उन्हें किसानों ने कट्ठिया होकर उन्हां दी एक साजिश सी कि सिर्फ एक दो घराणियां नू सारे एग्रीकल्चर ते कब्जा करा देना अडानी नू दे देना सारा कुछ उस चीज का विरोध किया और उन्होंने तीन काले कानून वापस लेने पे हुण उहदी सजा साडे पंजाब दे मजदूरां नू किसानां नू आड़तियां नू टोलियां नू जिहड़े ट्रांसपोर्टर है जिहड़े साडे मिलर है उन्होंने दे रहे हैं सो असी सारे रल के जी इकट्ठे होके यह जिहड़ी साजिश इन्हां दी नवीं इन्हां ने साडे खिलाफ रची है उहदा मुकाबला करांगे पंजाब नू मुड़ तों असी पैरां सिर खड़ा करांगे हाँ तुसीं मतलब तुसीं फिर चौल खाने बंद कर दोगे पुछना लैने तो पंजाब तो ही है यह सानू तंग कर रहे चकने इन्होंने है सिर्फ सानू तंग करने वास्ते साडी पेशेंस देख रहे हैं सो ये मैं मोदी साहब नू बेनती करदा भी देश की जिहड़ी इकोनमी है वह असल च एग्रीकल्चर इकोनमी है जदों जदों मानसून घट वध हुंदा उवें उवें तुहाडी BSE जिहड़ी स्टॉक एक्सचेंज भी है वह उत्ते थले जांदी है एम आई राइट हाँ उत्ते थले जांदी है सो तुसीं किसान नू इग्नोर करके मजदूर नू इग्नोर करके जिहड़े खेती नाल संबंधित है 80% जिहड़े लोग है वह साडा देश जे खेती नाल संबंधित है सो मोदी साहब एक दो घराणियां नू दे के सारा तुसीं सिस्टम देश दे विचों गरीबी नहीं कढ सकदे गरीबी तुसीं जे देश चों कढ़नी है तां तुहानू मजदूर नू तकड़ा करना पऊ आड़ती नू तकड़ा करना पऊ मिलर नू तकड़ा करना पऊ किसान नू तकड़ा करना पऊ फिर सारे जिहड़ा देश दे विचों तुसीं गरीबी कढ सकदे हो सो मैं मोदी साहब नू कहना भी
ਜਿਹੜਾ ਤੁਸੀਂ ਆ ਜਿਹੜੇ 10-10 ਲੱਖ ਕਰੋੜ ਦੇ ਜਿਹੜੀਆਂ ਮਾਫੀਆਂ ਦੇ ਦਿੰਦੇ ਹੋ ਨਾ 2-4 ਘਰਾਣਿਆਂ ਨੂੰ, ਇਹ ਤੁਸੀਂ ਜੇ ਕਿਤੇ 80% ਆਬਾਦੀ ਨੂੰ ਦਿਓ ਤੇ ਤੁਸੀਂ ਦੇਖੋ ਕਿਵੇਂ ਗਰੀਬੀ ਖਤਮ ਹੁੰਦੀ ਹੈ। ਔਰ ਦੇਸ਼ ਜਿਹਨੂੰ ਕਹਿੰਦੇ ਨਾ ਵਿਸ਼ਵ ਗੁਰੂ ਬਣਾਉਣਾ, ਵਿਸ਼ਵ ਗੁਰੂ ਐਂ ਬਣੂਗਾ, ਕੱਲੇ 1-2 ਘਰਾਣਿਆਂ ਨੂੰ ਬਣਾ ਕੇ ਪੈਸੇ ਦੇ ਕੇ ਉਹ ਵਿਸ਼ਵ ਗੁਰੂ ਨਹੀਂ ਬਣਨਾ। ਜੀ ਸਰ, ਸਮਾਂ ਆਪਾਂ ਨੂੰ ਇੱਥੇ ਵਾਈਂਡ ਅਪ ਕਰਨ ਵਾਲੇ ਪਾਸੇ ਵਧਣਾ ਪਏਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਸਾਰੇ ਸਵਾਲ ਅਸੀਂ ਤੁਹਾਡੇ ਤੋਂ ਪੁੱਛੇ ਨੇ। ਨਿਊਜ਼ 18 ਨੂੰ ਟਾਈਮ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡਾ ਧੰਨਵਾਦ, ਥੈਂਕ ਯੂ ਵੈਰੀ ਮੱਚ। ਇੱਕ ਵਾਰੀ ਜ਼ੋਰਦਾਰ ਤਾੜੀਆਂ ਜ਼ਰੂਰ ਹੋ ਜਾਣ। ਤੇ ਇਸ ਦੇ ਨਾਲ ਹੀ ਸਾਡੇ ਨਾਲ ਸੁਖਵਿੰਦਰ ਜੀ ਸਟੇਜ ਜਿਹੜੇ ਪਹੁੰਚ ਚੁੱਕੇ ਹੈ ਸਰ, ਬਹੁਤ ਬਹੁਤ ਸ਼ੁਕਰੀਆ। ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ ਕੁਝ ਹੀ ਪਲਾਂ ਦੇ ਵਿੱਚ। ਸਰ, ਥੈਂਕ ਯੂ ਸੋ ਮਚ ਸਰ, ਪਲੀਜ਼ ਸਟੇ ਔਨ ਸਟੇਜ। ਹੁਣ ਵੇਲਾ ਹੈ ਸਾਡੇ ਪ੍ਰੋਮਿਨੈਂਟ ਪੰਜਾਬੀਜ਼ ਨੂੰ ਸਨਮਾਨਿਤ ਕਰਨ ਦਾ। ਇਸ ਲਈ ਮੈਂ ਮੰਚ ਤੇ ਸੱਦਾ ਦੇਣਾ ਚਾਹਾਂਗੀ ਜਗਮੀ ਜੰਮੂ ਜੀ ਦਾ।